वाहिगुरु जी का खालसा वाहिगुरु जी की फतेह। अकाल अनसेंसर लैके एक बार फिर हाजर हाँ एक होर गंभीर मुद्दे के नाल। तुसी जानते हो हर रोज़ नित नवीं जड़ियां घटनावां वापरदियां ने सिखां दे नाल जां घट गिणतियां दे नाल भारत दे विच। इहदे विच कोई भी दो राय नहीं, साडी अपनी बनाई हुई कोई गल नहीं इहदे विच कि असीं तुहानूं इस तरह दस रहे हां। तुसी अखबारां दे विच टीवी चैनलां दे उत्ते उह सारियां खबरां सुणदे हो, पढ़दे हो, देखदे वी हो। ऐसियां घटनावां जिहड़ियां हैगियां उह कदे गुजरात दे विच सिखां नूं इह कह दित्ता जांदा कि जमीनां छड के अपने पंजाब चले जाओ, जिथे कि सिख शुरू तो आज़ादी वेले तो लैके वस रहे ने, उन्हां दीआं जमीनां उन्हां ने आबाद कीतीआं ते अज उन्हां नूं जिहड़ा रातां नूं जा के डराया जांदा कि जमीनां छड के बाहर चले जाओ। उस तो बाद शिलोंग दे विच जो इस वेले सिखां दा हाल है उहदे विच कोई भी आपां इह कह सकदे हां दो राय नहीं, किसे नूं भी जिहड़ी इस गल दी जिहड़ी खबर हर एक तक पहुँची हुई है। श्रोमणी कमेटी भी एक्शन लैन नूं तैयार है कि शिलोंग दे विच पहलां भी सिखां दे नाल कुटमार की गई, एक बार फिर उत्थों दे कई अतवादी संगठनां ने यह गल कह दिती है कि शिलोंग दे विच जिन्ने सिख ने उन्हां नूं खत्म कर दिता जाएगा, मार दिता जाएगा। ऐसियां जिहड़ियां अफवाहां जां आपां कह लईए ऐसियां जिहड़ियां धमकियां उत्थे दित्तियां जा रहियां ने ते बहुत ही बुरे हालातों के शिलोंग दे विच भी सिख रह रहे हैं। उस तो बाद अकाल चैनल हमेशा थोड़े नाल ऐसियां घटनावां की भी सांझ पाउंदा हुंदा, जिमें अरुणाचल प्रदेश के उत्तराखंड के सिखां की ककारां की बेअदबी, सिखां दे नाल कुटमार की जानी, जिहड़े ट्रक ड्राइवर सिख ने उन्हां दीआं भी घटनावां थोड़े नाल सांझियां कीतीआं। ते अज जो घटना वापरी है वह यूपी की है। यूपी दे विच एक गरीब सिख परिवार रहिंदा, बाहरलियां स्टेटां दे विच साडे जिहड़े सिख परिवार ने वह वैसे आपां इह कहिंदे गरीबी रेखा तो ज़्यादा थले रहिंदे ने। जे आपां बॉम्बे वल दी गल कर लईए उधर साडे चलो अमीर जिहड़े सिख भरा वसदे ने, पर बाकी स्टेटां जिहड़ियां यूपी बिहार जां होर उत्तराखंड वाली साइड इत्थे ज़्यादा जिहड़ा सिख हैगे उह गरीबी रेखा तो थले वसदे ने ते सिखां दी वसों भी उत्थे घट हैगी है। होया की है जी, एक परिवार जिहड़ा गरीब है तो उन्होंने अपना मकान बनाना शुरू किया, जदों कंधां कढ़ियां ते गवांढ दे विच जिहड़ा हिंदू परिवार की जमीन है, जो हिंदू वीर जिहड़ा जिहड़ा गवांढ दे विच जिन्हां दे नाल सारा जिहड़ा होया उन्हां दा कलैश होया, उन्हां उह पेशे तो वकील भी है ते बीजेपी यानी कि भाजपा दे नाल भी जुड़े हुए ने। उन्होंने की किया, इस गरीब सिख की जिहड़ी है कंध दीवार ढा दित्ती कि तुसीं इत्थे नहीं बना सकते, ये जिहड़ी साडी जमीन है। पर जदों गल की गई इस सिख दे नाल, इस सिख परिवार दे नाल, उन्होंने कहा कि 100% ये साडी जमीन है, असी इत्थे कंध जिहड़ी कढ सकदे हां, साडे नाल धक्का हो रहा। ये गल लैके जदों उन्हां दे कोल जांदे आ विरोध करदे आ कि क्यों तुसीं साडी जिहड़ी दीवार ढाई है, तो बंदे मंगा के तो वह परिवार को कुटिया जाता है। एक सिख जिहड़ा हैगा उन्हां दे परिवार दे विचों सुरेंद्र सिंह दा वड्डा भरा, उन्हूं बुरी तरह गंडासियां दे नाल ते होर हथौड़ियां दे नाल उन्हूं जख्मी किया जाता है, सिर तक उहदे विच जिहड़ा पाड़ दिता जाता है, बहुत बुरी तरह लहू लुहाण करके तो उन्हूं छड्ड दिता जाता है। उस तों बाद हस्पताल लिजाया जाता है उस परिवार वालों अपने जिहड़ा परिवार के मैंबर नूं। पट्टियां तां हो जांदियां ने, सारी गलबात हो जांदी है, फिर जदों चौंकी जांदे ने तां चौंकी वाले जिहड़ा उन्हां दा मुकदमा उन्हां दी रिपोर्ट लिखण तों ना कर दिंदे ने कि तुसीं थाने जाओ, वड्डे थाने जाओ। जदों थाने पहुँचते हैं तां दूसरी धिर जिहड़ी है जिन्हां ने कुटमार कीती है उह पहलां उत्थे पहुँच गए, पहुँच के तो उन्होंने इस सिख परिवार के विरोध के विच ही रिपोर्ट लिखा दिती कि साडे नाल इन्हां ने कुटमार की है। सो एक तो कुटमार की गई, उस तों बाद उन्हां दे उत्ते ही जिहड़ी है रिपोर्ट लिखा दिती गई। ये परिवार जिहड़ा गरीब सिख परिवार है, इन्हां दी सार लैण वाला उत्थे कोई नहीं हैगा। सो साडे नाल कॉल दे उत्ते जुड़ चुके ने सुरेंद्र सिंह जी, जिन्हां दे भरा दे नाल इह घटना वापरी है यूपी दे विच। आओ उन्हां दे कोलों जाणदे हां सारी गलबात, आखिर होया की सी। सुरेंद्र सिंह जी, वाहिगुरु जी का खालसा वाहिगुरु जी की फतेह। जी वाहिगुरु खालसा वाहिगुरु जी फतेह। ਇਹ ਘਟਨਾ ਜਿਹੜੀ ਵਾਪਰੀ ਹੈ ਤੁਹਾਡੇ ਭਰਾ ਦੇ ਨਾਲ ਕੁੱਟਮਾਰ ਕੀਤੀ ਗਈ, ਤਸ਼ੱਦਦ ਕੀਤਾ ਗਿਆ, ਤੇ ਜੇ ਕਹੀਏ ਕਿ ਉਹ ਪਾਰਟੀ ਜਿਨ੍ਹਾਂ ਨੇ ਤੁਹਾਡੇ ਨਾਲ ਤਸ਼ੱਦਦ ਕੀਤਾ ਬੀਜੇਪੀ ਦੇ ਨਾਲ ਵੀ ਸੰਬੰਧਿਤ ਨੇ, ਇਹ ਕੀ ਕਹਿਣਾ ਚਾਹੋਗੇ, ਕਿਵੇਂ ਇਹ ਸਾਰਾ ਜਿਹੜਾ ਵਿਵਾਦ ਹੋਇਆ, ਕਿਵੇਂ ਸ਼ੁਰੂਆਤ ਹੋਈ? ਸ਼ੁਰੂਆਤ ਇਸ ਤਰ੍ਹਾਂ ਹੋਈ ਕਿ ਉਹਨਾਂ ਜਿਹੜੇ ਮੈਂ ਮਕਾਨ ਬਣਾਇਆ ਸਰ, ਜੀ ਜੀ, ਤੇ ਉਹ ਜਿਹੜੇ ਮਕਾਨ ਮੈਂ ਬਣਾਇਆ ਸਰ ਤੇ ਅੱਗੇ ਜਿਹੜਾ ਰੋਡ ਸੀ, ਰੋਡ ਤੇ ਉੱਤੇ ਮੈਂ ਦੀਵਾਲ ਬਣਾਏ ਹੋਏ ਸੀ, ਜੀ ਦੀਵਾਲ ਉਹਨਾਂ ਨੇ ਮਤਲਬ ਮਕਾਨ ਦਾ ਮੇਰਾ ਢਾ ਦਿੱਤਾ, ਮਕਾਨ ਦਾ ਦੀਵਾਲ ਹੀ ਡਾ ਦਿੱਤਾ। ਜਦ ਮੇਰਾ ਭਰਾ ਮਨਾ ਕਰਨ ਵਾਸਤੇ ਗਿਆ ਤੇ ਉਹਨਾਂ ਨੂੰ ਫਾਵੜੇ ਨਾਲ ਤੇ ਫਰਸੇ ਨਾਲ ਤੇ ਗਲਾਸੇ ਨਾਲ ਉਹਨਾਂ ਦੇ ਸਿਰ ਤੇ ਵਾਰ ਕਰ ਦਿੱਤਾ, ਜਿਵੇਂ ਕਰ ਦਿੱਤਾ ਲਹੂ ਲੁਹਾਨ ਕਰ ਦਿੱਤਾ, ਉਹ ਡਿੱਗ ਗਏ ਸਰ। ਜੀ ਜੀ ਸਰ। ਤੇ ਉਹ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਕੀ ਹੋਇਆ ਫਿਰ? ਉਸ ਤੋਂ ਬਾਅਦ ਮੈਂ ਆਪਣੇ ਭਰਾ ਨੂੰ ਮਤਲਬ ਲੈ ਕੇ ਗਏ ਚੌਕੀ, ਉੱਥੇ ਚੌਕੀ ਲੈ ਕੇ ਗਏ ਤੇ ਚੌਕੀ ਵਾਲੇ ਨੇ ਕਿਹਾ ਤੁਸੀਂ ਥਾਣੇ ਜਾਓ। ਠੀਕ ਹੈ। ਅੱਛਾ, ਸਰ ਥਾਣੇ ਲੈ ਕੇ ਗਏ ਤੇ ਉੱਥੇ ਉਹਨਾਂ ਦੇ ਪਹਿਲੇ ਰਿਪੋਰਟ ਲਿਖੇ ਗਏ, ਮੇਰਾ ਐਨ ਸੀ ਆਰ ਲਿਖਿਆ ਗਿਆ ਬਾਅਦ ਵਿੱਚ,
ਉਹਨਾਂ ਦੇ ਸਾਰੇ ਬੰਦੇ ਜਿਹੜੇ ਉਹ ਵਕੀਲ ਜਿਹੜਾ ਅਪੋਜਿਟ ਬੰਦਾ ਸੀ ਵਕੀਲ ਸੀ ਵਕੀਲ ਪੰਜਾਬ ਬੰਦੇ ਲੈ ਕਰਕੇ ਆਪਣਾ ਕੋਤਵਾਲੀ ਪਹੁੰਚ ਗਿਆ ਸੀ। ਅੱਛਾ ਸਰ ਮੈਂ ਇਕੱਲਾ ਪਏਗਾ, ਮੈਂ ਸਰਦਾਰ, ਉਹ ਹਿੰਦੂ ਭਰਾ ਸਾਡਾ ਜਿਹੜੇ ਉਹ ਸਾਰੇ ਪਹੁੰਚ ਗਏ ਸਰ। ਉਹਨਾਂ ਦੀ ਰਿਪੋਰਟ ਪਹਿਲੇ ਲਿਖੀ ਗਈ, ਰਿਪੋਰਟ ਮੇਰੀ ਬਾਅਦ ਵਿੱਚ ਲਿਖੀ ਗਈ, ਉਹ ਮੇਰਾ ਰਿਪੋਰਟ ਨਹੀਂ ਲਿਖਿਆ, ਮੇਰਾ ਐਨਪੀਆਰ ਲਿਖਿਆ ਗਿਆ ਜੀ। ਉਹਨਾਂ ਦਾ ਸਰ FIR ਦਰਜ ਹੋਇਆ ਸਰ। ਕੁੱਟਮਾਰ ਵੀ ਤੁਹਾਡੇ ਨਾਲ ਹੁੰਦੀ ਹੈ ਤੇ ਜਿਹੜੀ ਰਿਪੋਰਟ ਵੀ ਹੈ ਤੁਹਾਡੇ ਤੇ ਲਿਖਾ ਦਿੱਤੀ ਜਾਂਦੀ ਹੈ? ਹਾਂ ਜੀ ਜੀ। ਤੇ ਜਿਹੜੀ ਤੁਸੀਂ ਜ਼ਮੀਨ ਦੀ ਗੱਲ ਕਰ ਰਹੇ ਹੋ ਉਹਦੇ ਵਿੱਚ ਤੁਹਾਡੀ ਕਿਤੇ ਗਲਤੀ ਤਾਂ ਨਹੀਂ ਕਿ ਤੁਸੀਂ ਜ਼ਮੀਨ ਜ਼ਿਆਦਾ ਜਿਹੜੀ ਅੱਗੇ ਕਰ ਰਹੇ ਹੋਵੋ, ਆਪਣੀ ਕੰਧ ਜਿਹੜੀ ਹੈਗੀ ਉਹਨਾਂ ਦੀ ਜ਼ਮੀਨ ਦੇ ਵਿੱਚ ਕੱਢ ਰਹੇ ਹੋਵੋ, ਤੁਹਾਡੀ ਗਲਤੀ ਤਾਂ ਨਹੀਂ ਇਹਦੇ ਵਿੱਚ? ਨਹੀਂ ਨਹੀਂ, ਗਲਤੀ ਸਾਡੀ ਨਹੀਂ, ਗਲਤੀ 100% ਉਹਦਾ ਵੀ ਗਲਤੀ ਹੈ। ਮੌਕੇ ਦੀ ਜਗ੍ਹਾ ਜਾਂਚ ਕੀਤੀ ਜਾਏ ਤੇ ਉਹਨਾਂ ਦੀ ਗਲਤੀ ਹੈ, ਸਾਡੀ ਗਲਤੀ ਕੋਈ ਨਹੀਂ ਸਰ। ਤੇ ਤੁਹਾਡਾ ਸਾਥ ਦੇਣ ਲਈ ਉੱਥੋਂ ਦੇ ਜਿਹੜੇ ਲੋਕਲ ਸਿੱਖ ਹੈ ਜਾਂ ਲੋਕਲ ਜਥੇਬੰਦੀਆਂ ਕੋਈ ਅੱਗੇ ਆਈਆਂ ਨੇ ਜਾਂ ਕਿਸੇ ਨੇ ਤੁਹਾਡਾ ਹਾਲ ਪੁੱਛਿਆ ਆ ਕੇ ਵੀ, ਕਿਉਂਕਿ ਹਰ ਸਟੇਟ ਦੇ ਵਿੱਚ ਜਿੱਥੇ ਸਿੱਖ ਗੁਰਦੁਆਰੇ ਨੇ ਪੁੱਛਿਆ, ਕਿਉਂਕਿ ਉਹਦੇ ਵਿੱਚ ਜਿਹੜਾ ਸੰਸਦ ਹੈ ਜੀ, ਉਹ ਸੰਸਦ ਉਹਨਾਂ ਦੇ ਪਰਚ ਵਿੱਚ ਹੈ, ਸੰਸਦ ਦਾ ਲੜਕਾ, ਸੰਸਦ ਦਾ ਚੰਗਾ ਹੈ, ਉਹ ਥਾਣੇ ਗਿਆ, ਚੌਕੀ ਗਿਆ ਉਹਨਾਂ ਦੇ ਨਾਲ ਜੀ। ਅੱਛਾ, ਉਹਨਾਂ ਦੇ ਨਾਲ ਹੀ ਸਾਰਾ ਕੁਝ ਹਸਪਤਾਲ ਗਏ, ਉਹਨਾਂ ਦਾ ਸਾਰਾ ਕੁਝ, ਮਤਲਬ ਉਹਨਾਂ ਦੇ ਪਰ ਜਿਹੜੀ ਆਪਣਾ ਭਾਜਪਾ ਦੀ ਸਰਕਾਰ ਜਿਹੜੀ ਹੈ ਜੀ, ਉਹਨਾਂ ਦੇ ਨਾਲ ਹੀ ਹੈ ਸਰ। ਠੀਕ ਹੈ, ਜਿਹੜਾ ਸਾਂਸਦ ਆ ਉਹਨਾਂ ਦੇ ਖਾਸ ਬੰਦੇ ਨੇ ਤੇ ਹਾਂ ਜੀ, ਉਹਨਾਂ ਦੇ ਖਾਸ ਬੰਦੇ ਨੇ, ਉਹਨਾਂ ਦੇ ਘਰ ਵੀ ਆਏ ਨੇ, ਉਹਨਾਂ ਦਾ ਸਾਰਾ ਰਿਪੋਰਟ ਲਿਖਾ ਨੂੰ ਸਾਰਾ ਕੁਝ ਚੜਾਇਆ, ਸਾਰਾ ਕੁਝ ਸੁਣਵਾਈ ਨਹੀਂ ਹੋਇਆ ਸਰ। ਤੇ ਜਿਹੜਾ ਤੁਸੀਂ ਦੱਸ ਰਹੇ ਹੋ ਜਿਨ੍ਹਾਂ ਦੇ ਨਾਲ ਇਹ ਝਗੜਾ ਹੋਇਆ, ਉਹ ਦੂਸਰੀ ਪਾਰਟੀ ਜਿਹੜੀ ਹੈ ਉਹ ਵਕੀਲ ਵੀ ਹੈ ਪੇਸ਼ੇ ਤੋਂ? ਹਾਂ ਜੀ, ਵਕੀਲ ਹੈ ਸਰ, ਉਹ ਹਿੰਦੂ ਹੈ, ਸਾਹੂ ਹੈ ਜਿਹਨੂੰ ਪਹਿਲੇ ਕਹਿੰਦੇ ਨੇ। ਤੁਹਾਨੂੰ ਉਹਨਾਂ ਨੇ ਜਦੋਂ ਕੁੱਟਮਾਰ ਤੁਹਾਡੇ ਭਰਾ ਦੇ ਨਾਲ ਜਦੋਂ ਕੀਤੀ ਹੈ ਤੇ ਉਹਦੀ ਦਸਤਾਰ ਦੀ ਵੀ ਬੇਅਦਬੀ ਮੈਂ ਵੇਖੀ ਆ ਹੋਈ ਹੈ, ਉਹਦੇ ਸਿਰ ਦੇ ਉੱਤੇ ਵੀ ਸੱਟਾਂ ਲੱਗੀਆਂ ਨੇ ਬਹੁਤ ਜ਼ਿਆਦਾ ਗੰਭੀਰ, ਤੇ ਉੱਥੋਂ ਦੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਦਸਤਾਰ ਉਹਨਾਂ ਨੇ ਦਸਤਾਰ ਪਤਾ ਨਾ ਕਿੱਥੇ ਪਗੜੀ, ਉਹਨਾਂ ਨੇ ਦਸਤਾਰ ਪਗੜੀ ਸਾਰਾ ਉਹਨਾਂ ਨੇ ਲਾ ਦਿੱਤੀ ਉਹਦੇ ਚ, ਮਤਲਬ ਸਿਰ ਤੇ ਉਹਨਾਂ ਨੇ ਵਾਲ ਪੁੱਟ ਲਿੱਤਾ ਸਰ। ਚਾਰ ਪੱਛੇ ਸਾਤ ਬੰਦੇ ਸੀ, ਉਹਨਾਂ ਦੇ ਵਾਲ ਹੀ ਸਾਰੇ ਪੁੱਟੇ ਹੋਏ ਸੀ, ਸਾਰੇ ਬਾਲ ਫੜੇ ਹੋਏ ਸੀ, ਉਹਦੇ ਬਾਅਦ ਉਹਨਾਂ ਦੇ ਕੇਸ ਸਾਰੇ ਫੜੇ ਹੋਏ ਸੀ, ਚਾਰ ਪੰਜ ਭਰਾ ਸੀ ਉਹਨਾਂ ਨੇ, ਉਹ ਕੇਸ ਫੜੇ ਹੋਏ ਸੀ, ਕੇਸ ਉੱਤੇ ਫੌੜਾ ਮਾਰ ਦਿੱਤਾ ਸਰ। ਅੱਛਾ, ਕੁਹਾੜੀ ਮਾਰ ਦਿੱਤੀ ਉੱਤੇ। ਬਿਲਕੁਲ, ਉਹ ਕੇਸ ਦੀ ਇੰਨੀ ਬੇਅਦਬੀ ਹੋਈ ਆ, ਪਗੜੀ ਦੀ ਇੰਨੀ ਬੇਅਦਬੀ ਹੋਈ ਆ ਕਿ ਮੈਂ ਆਦਮੀ ਨੂੰ ਕੀ ਦੱਸਾਂ ਸਰ। ਤੇ ਸਿੱਖ ਜਥੇਬੰਦੀਆਂ ਦੀ ਮੈਂ ਤੁਹਾਡੇ ਕੋਲੋਂ ਗੱਲ ਪੁੱਛ ਰਿਹਾ ਕਿ ਸਿੱਖ ਜਥੇਬੰਦੀਆਂ ਤੁਹਾਡੇ ਨਾਲ ਆ ਕੇ ਖੜਨ ਨੂੰ ਤਿਆਰ ਹੋਈਆਂ ਜਾਂ ਨਹੀਂ? ਨਹੀਂ, ਕੋਈ ਨਹੀਂ ਤਿਆਰ ਹੋਇਆ ਸਰ। ਤੁਸੀਂ ਡਿਸਟ੍ਰਿਕਟ ਪੈਂਦਾ ਹੈ, ਉੱਥੇ ਇੱਕ ਸਰਦਾਰ ਜੀ ਹੈ ਨੇ, ਮਨਦੀਪ ਵਾਲੀਆ। ਓਕੇ, ਹਾਂ, ਉਹ ਭਾਜਪਾ ਦੇ ਪ੍ਰਦੇਸ਼ ਅਧਿਕਸ਼ ਨੇ, ਮੈਂ ਉਹਨਾਂ ਕੋਲ ਗਿਆ ਤੇ ਉਹ ਵੀ ਉਹਨਾਂ ਦੇ ਨਾਲ ਨੇ, ਉਹ ਕਹਿੰਦੇ ਨੇ ਤੁਸੀਂ ਉਹਨਾਂ ਨੂੰ ਮਾਰਿਆ। ਅੱਛਾ, ਠੀਕ ਹੈ, ਮਤਲਬ ਇੱਕ ਸਿੱਖ ਜਿਹੜਾ ਅਧਿਕਸ਼ ਹੈ। ਮੈਂ ਕਿਹਾ ਵੀਰ ਜੀ ਤੁਸੀਂ ਪਗੜੀ ਦਾ ਇੱਜ਼ਤ ਰੱਖੋ, ਤੁਸੀਂ ਚਾਰ ਬੰਦੇ ਹਿੰਦੂ, ਤੁਸੀਂ ਉਹਦਾ ਨਾਂ ਲਓ, ਮੈਂ ਇਹ ਵੀ ਆਖਿਆ ਸੀ, ਮੈਂ ਕਿਹਾ ਪਗੜੀ ਦਾ ਇੱਜ਼ਤ ਰੱਖੋ ਤੁਸੀਂ। ਜੀ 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 ਤੇ ਹੁਣ ਤੁਹਾਡੇ ਉੱਤੇ ਰਿਪੋਰਟ ਕਿ ਉਹਨਾਂ ਨੇ ਵੀ ਸਰਦਾਰ ਜੀ ਸੀ ਉਹਨਾਂ ਦੇ ਨਾਲ ਹੋ ਗਏ, ਕਹਿੰਦੇ ਉਹ ਮੇਰਾ ਬਹੁਤ ਮਦਦ ਕੀਤਾ, ਜਿਹੜੇ ਮਨਦੀਪ ਸਿੰਘ ਵਾਲੀਆ ਨੇ ਬਹਿਰਾਇਚ ਦੇ ਪ੍ਰਦੇਸ਼ ਅਧਿਕਸ਼ ਭਾਜਪਾ ਦੇ, ਉਹ ਕਹਿੰਦੇ ਨੇ ਕਿ ਮੇਰਾ ਜਿਹੜਾ ਹੈ ਮੇਰਾ ਉਹ ਖਾਸ ਬੰਦਾ ਹੈ, ਮੈਨੂੰ ਵੋਟ ਦਿੱਤਾ ਉਹ ਖਾਸ ਬੰਦਾ, ਮੈਂ ਉਹਨਾਂ ਦਾ ਕੰਮ ਕਰਾਂਗਾ। ਠੀਕ ਹੈ ਠੀਕ ਹੈ, ਤੇ ਹੁਣ ਤੁਹਾਡੇ ਉੱਤੇ ਰਿਪੋਰਟ ਹੋ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਅਰੈਸਟ ਹੋਣ ਦਾ ਵੀ ਡਰ ਹੈਗਾ ਕਿ ਪੁਲਿਸ ਤੁਹਾਨੂੰ ਅਰੈਸਟ ਕਰੇਗੀ? ਜੀ ਹਾਂ ਜੀ, ਅਰੈਸਟ ਹੋਣ ਦਾ ਡਰ ਹੈ ਜੀ, 2 ਦਿਨ ਦੇ ਬਾਅਦ ਅਰੈਸਟ ਹੋ ਜਾਵਾਂ ਸੀ, 2 ਦਿਨ ਦੇ ਬਾਅਦ ਪੁਲਿਸ ਸਾਨੂੰ ਪਕੜਨ ਵਾਸਤੇ ਆ ਜਾਏਗੀ। ਠੀਕ ਹੈ ਜੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਅਸੀਂ ਸਿੱਖ ਸੰਗਤ ਦੇ ਨਾਲੇ ਸਾਰੀ ਗੱਲਬਾਤ ਤੁਹਾਡੀ ਜਿਹੜੀ ਆ ਪਹੁੰਚਾ ਦਿੱਤੀ ਹੈ, ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਸਿੱਖਾਂ ਤੱਕ ਤੁਹਾਡੀ ਇਹ ਗੱਲ ਪਹੁੰਚ ਗਈ ਹੈ, ਯੂਪੀ ਦੇ, ਪੰਜਾਬ ਦੇ, ਤੇ ਦੇਖਦੇ ਹਾਂ ਅੱਗੇ ਕੀ ਹੁੰਦਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਹੋਰ ਕੋਈ ਜਾਣਕਾਰੀ ਚਾਹੀਦੀ ਹੋਏਗੀ ਦੁਬਾਰਾ ਤੁਹਾਡੇ ਨਾਲ ਜਿਹੜੀ ਆ ਕਾਲ ਦੇ ਉੱਤੇ ਗੱਲਬਾਤ ਕੀਤੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਸਰ, ਗਰੀਬ ਬੰਦੇ ਸਰ, ਦੇਖ ਲੈਣਾ ਸਰ। ਬਹੁਤ ਧੰਨਵਾਦ ਜੀ, ਥੈਂਕ ਯੂ ਵੈਰੀ ਮਚ, ਥੈਂਕ ਯੂ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਜੀ ਸੁਰਿੰਦਰ ਸਿੰਘ, ਜਿਸ ਪਰਿਵਾਰ ਦੇ ਨਾਲ, ਜਿਸ ਸਿੱਖ ਗਰੀਬ ਪਰਿਵਾਰ ਦੇ ਨਾਲ ਇਹ ਘਟਨਾ ਯੂਪੀ ਦੇ ਵਿੱਚ ਵਾਪਰੀ ਹੈ। ਵਾਲੀ ਵਾਰਸ ਕੋਈ ਨਹੀਂ ਬਾਹਰਲੀਆਂ ਸਟੇਟਾਂ ਦੇ ਵਿੱਚ, ਆਪਾਂ ਤਾਂ ਅੱਜ ਇਹ ਵੀ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਸਿੱਖਾਂ ਦੇ ਨਾਲ ਕਈ ਵਾਰ ਧੱਕਾ ਹੁੰਦਾ, ਕੁੱਟਮਾਰ ਕੀਤੀ ਜਾਂਦੀ ਹੈ। ਪਟਿਆਲੇ ਦੀ ਘਟਨਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹਰਿਆਣੇ ਦੇ ਵਿੱਚ ਇੱਕ ਸਿੱਖ ਪਰਿਵਾਰ ਦੇ ਨਾਲ ਪਿਛਲੇ ਸਾਲ ਜੋ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਇੱਕ ਜੋ ਬੀਬੀ, ਸਿੱਖ ਬੀਬੀ ਜੋ ਪ੍ਰੈਗਨੈਂਟ ਵੀ ਸੀ, ਉਸ ਦੇ ਨਾਲ ਵੀ ਧੱਕਾ ਮੁੱਕੀ ਕੀਤੀ ਗਈ, ਦਾੜੀਆਂ ਤੱਕ ਪੁੱਟ ਦਿੱਤੀਆਂ ਜਾਂਦੀਆਂ ਨੇ। ਬਹੁਤ ਵਾਰ ਐਸਾ ਹੁੰਦਾ, ਪਰ ਕਿਉਂ ਦਬਾਇਆ ਜਾਂਦਾ ਘੱਟ ਗਿਣਤੀਆਂ ਨੂੰ? ਮੋਦੀ ਸਰਕਾਰ ਦੁਬਾਰਾ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਪਹਿਲਾ ਬਿਆਨ ਦਿੰਦੀ ਹੈ ਕਿ ਘੱਟ ਗਿਣਤੀਆਂ ਦਾ ਵਿਸ਼ਵਾਸ ਜਿਹੜਾ ਉਹ ਜਿੱਤਿਆ ਜਾਏਗਾ, ਪਰ ਕੀ ਇਸ ਤਰ੍ਹਾਂ ਜਿੱਤਿਆ ਜਾਣਾ ਵਿਸ਼ਵਾਸ ਘੱਟ ਗਿਣਤੀਆਂ ਦਾ, ਕੁੱਟਮਾਰ ਕਰਕੇ? ਸੋ ਇਹ ਜਿਹੜੀ ਵਿਰੋਧੀ ਧਿਰ ਹੈਗੀ ਹੈ ਜਿਨ੍ਹਾਂ ਨੇ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਹੈ, ਬੀਜੇਪੀ ਦੇ ਨਾਲ ਸੰਬੰਧਿਤ ਨੇ ਜੋ ਸੁਰਿੰਦਰ ਸਿੰਘ ਦੱਸ ਰਿਹਾ, ਅਤੇ ਇੱਕ ਉੱਥੋਂ ਦਾ ਹੋਰ ਜਿਹੜਾ ਸਿੱਖ ਅਧਿਆਕਸ਼ ਹੈਗਾ ਬੀਜੇਪੀ ਦੇ ਨਾਲ ਸੰਬੰਧਿਤ, ਇਹ ਸੁਰਿੰਦਰ ਸਿੰਘ ਹੋਰੀ ਉਹਦੇ ਕੋਲ ਵੀ ਗਏ, ਉਹਨਾਂ ਨੂੰ ਜਾ ਕੇ ਕਿਹਾ ਕਿ ਸਾਡੇ ਨਾਲ ਇੱਦਾਂ ਜਿਹੜੀ ਘਟਨਾ ਵਾਪਰੀ ਹੈ,
ਤੇ ਸਾਡਾ ਸਾਥ ਦਿਓ। ਉਸਨੇ ਵੀ ਇਹਨਾਂ ਦਾ ਸਾਥ ਦੇਣ ਤੋਂ ਨਾ ਕਰ ਦਿੱਤੀ ਕਿਉਂਕਿ ਉਹ ਵੀ ਬੀਜੇਪੀ ਦੇ ਵਿੱਚ ਸ਼ਾਮਲ ਹੈ ਜਾਂ ਇੱਕ ਦੂਸਰੇ ਦੀ ਮਦਦ ਕਰਦੇ ਆ ਰਹੇ ਨੇ। ਯੂਪੀ ਦੀਆਂ ਸਿੱਖ ਜਥੇਬੰਦੀਆਂ ਨੂੰ ਵੀ ਅਕਾਲ ਚੈਨਲ ਇੱਕ ਜਿਹੜੀ ਹੈ ਰਿਕੁਐਸਟ ਕਰਦਾ, ਅਪੀਲ ਕਰਦਾ ਕਿ ਸਿੱਖ ਪਰਿਵਾਰ ਦੇ ਨਾਲ ਜ਼ਰੂਰ ਖੜਿਆ ਜਾਵੇ ਕਿਉਂਕਿ ਇਹਨਾਂ ਦੇ ਉੱਤੇ ਹੀ ਰਿਪੋਰਟ ਹੋ ਗਈ ਹੈ। ਹੁਣ ਅਰੈਸਟ ਹੋਣ ਦਾ ਵੀ ਖਤਰਾ ਜਿਹੜਾ ਉਹਨਾਂ ਦੇ ਉੱਤੇ ਮੰਡਰਾ ਰਿਹਾ ਕਿ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਨੂੰ ਹੀ ਅਰੈਸਟ ਕਰ ਲਿਆ ਜਾਣਾ ਕਿਉਂਕਿ ਝੂਠਾ ਪਰਚਾ ਇਹਨਾਂ ਦੇ ਉੱਤੇ ਪਾ ਦਿੱਤਾ ਗਿਆ ਕਿ ਇਸ ਪਰਿਵਾਰ ਨੇ ਸਾਡੇ ਨਾਲ ਕੁੱਟਮਾਰ ਕੀਤੀ ਹੈ। ਯਾਨੀ ਕਿ ਹੋਇਆ ਇਸ ਤੋਂ ਬਿਲਕੁਲ ਉਲਟ ਹੈ। ਇਸ ਦੇ ਭਰਾ ਨੂੰ, ਸੁਰਿੰਦਰ ਸਿੰਘ ਦੇ ਭਰਾ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਕੇ ਉੱਥੇ ਛੱਡ ਦਿੱਤਾ ਗਿਆ। ਉਹ ਬੇਹੋਸ਼ ਹੋ ਗਿਆ, ਫਿਰ ਉਹਨੂੰ ਹਸਪਤਾਲ ਲਿਜਾ ਕੇ ਅਤੇ ਜਿਹੜਾ ਉਹਦਾ ਟ੍ਰੀਟਮੈਂਟ ਕੀਤੀ ਗਈ। ਇਸ ਪਰਿਵਾਰ ਦੀ ਹਾਲਤ ਇਹ ਹੈ ਕਿ ਉਸਦੀ ਟ੍ਰੀਟਮੈਂਟ ਕਰਵਾਉਣ ਜੋਗੇ ਵੀ ਪੈਸੇ ਨਹੀਂ ਆ, ਪਰ ਹੁਣ ਇੱਕ ਪਰਚਾ ਝੂਠਾ ਇਹਨਾਂ ਦੇ ਉੱਤੇ ਪੈ ਚੁੱਕਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਅਰੈਸਟ ਹੋਣ ਦਾ ਖਤਰਾ ਵੀ ਹੈ। ਪੰਜਾਬ ਦੇ ਵਿੱਚ ਵੱਸਦੇ ਸਿੱਖਾਂ ਨੂੰ, ਸਿੱਖ ਜਥੇਬੰਦੀਆਂ ਨੂੰ SGPC ਨੂੰ ਅਪੀਲ ਕਰਦੇ ਹਾਂ, ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਜਿਹੜੀਆਂ UP ਦੇ ਵਿੱਚ ਵੱਸਦੀਆਂ ਨੇ ਕਿ ਵੱਧ ਤੋਂ ਵੱਧ ਆਪਾਂ ਅੱਗੇ ਆ ਕੇ ਇਸ ਪਰਿਵਾਰ ਦਾ ਸਾਥ ਦਈਏ। ਇਸ ਪ੍ਰੋਗਰਾਮ ਨੂੰ, ਇਸ ਜਿਹੜੀ ਹੈ ਵਿਸ਼ੇਸ਼ ਗੱਲਬਾਤ ਨੂੰ ਤੁਸੀਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕਰਨਾ ਨਾ ਭੁੱਲਣਾ ਤਾਂ ਕਿ ਇਹ ਆਵਾਜ਼ ਜਿਹੜੀ ਸਾਡੀ ਹੈਗੀ ਆ ਇਹ ਦੂਰ ਦੂਰ ਤੱਕ ਪਹੁੰਚ ਸਕੇ ਅਤੇ ਇਸ ਗਰੀਬ ਪਰਿਵਾਰ, ਸਿੱਖ ਗਰੀਬ ਪਰਿਵਾਰ ਨੂੰ ਜਿਹੜਾ ਇਨਸਾਫ ਮਿਲ ਸਕੇ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਇਹਨਾਂ ਦੇ ਉੱਤੇ ਆਫਤ ਨਾ ਆਵੇ। ਅਤੇ ਇਹ ਤਸਵੀਰਾਂ ਜਿਹੜੀਆਂ ਅਖੀਰ ਦੇ ਵਿੱਚ ਜਾਂਦੇ ਜਾਂਦੇ ਤੁਹਾਨੂੰ ਦਿਖਾ ਰਹੇ ਹਾਂ, ਇਹ ਉਸਦਾ ਸੁਰਿੰਦਰ ਸਿੰਘ ਦਾ ਭਰਾ ਜਿਹਦੇ ਨਾਲ ਕੁੱਟਮਾਰ ਹੋਈ ਹੈ, ਤੁਸੀਂ ਵੀ ਦੇਖ ਲਓ ਇਹ ਤਸਵੀਰਾਂ। ਮਿਲਦੇ ਹਾਂ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ, ਦੇਖਦੇ ਰਹੋ ਅਕਾਲ ਚੈਨਲ, ਸ਼ੇਅਰ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।